लो भाई पासपोर्ट आप फड़ लिया समझ लो अपनी इंडिया आने की तैयारी है। गांगा किवें आ की केड़ी गल दस दे अगे अगे मिलदे गाड़ी गाड़ी। सत श्री अकाल जी सारे नूं ते उम्मीद करदे आ सारे ने ठीक ठाक होवोगे ते तुहाडा सारेयां दा स्वागत आ तुहाडे अपने यूट्यूब चैनल नव हैप्पी पुलर दे विच। ते कैंट तो होवोगे तुसीं सारे जाणे ते नवदीप नूं हो गई छुट्टी, आपां नूं चलने आ काम तो लैण नाल इक छोटा जिहा काम कराउणा। चाह ही बड़ा मैनू तो उस चीज़ का तो मिलते हैं अपना अगे जाके तहु सारा कुछ दस दें। करा नवदीप ने छुट्टी हो गई, उन्हें पिक कर ली अपने काम तो फिर गाड़ी गाड़ी मिलते हैं। लो भाई जटो धुप च मीह पई जाता है, बंदर बंदरी का विह हो मैं सुने टैटू दे गुरुद्वारा साहिब क्योंकि आ वीक साडे तो जाया नहीं गया, कल भी जाना सी ना, कल बस इदां ही जांदे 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 कल नूं काम थोड़ी इदां भी टाइम नाल छुट्टी होगी है, मैं नहाना धोना मेरे ने पहले फोन करता कि आ जा लै जा, फिर इस चक्कर च ना उदे सारे काम उल्ट पुल्ट हो गया। हुण साडे दा स्केड्यूल सैट आ, हुण मैं इत्थों लै के चलना रस्ते गुरुद्वारा साहब तो हूँ आप सीधा मत्था टेक के फिर ही अगे वे मैं पासपोर्ट भी लेके इतनी खुशी धन्यवाद सारा करना रुक बह के दसदा कि कुछ होया कि कुछ नहीं होया फाइनली हम इंडिया जा सकते चलो ठीक है मिलते हैं सामने गुरुद्वारा साहब। एक चीज मैं तुम दस दी सारे हूने हूने मैं एक प्रैंक करके निकाल अगे भी किया बारी बारी सारा ने यकीन हूं तेरे तैयारियां कर लो देख दे तो कोई मन नहीं लवे उन्होंने पता चल गया ना हम सारे झूठी मैं ही सामने गुरुद्वारा साहब डिक्सी मोस्टली डिक्सी गुरुद्वारा साहब ही कहते बट नाम अंटारियो खालसा दरबार। चलो करते हैं दर्शन, चलो करिए दर्शन फिर गाड़ी गाड़ी मिलते हैं। जिदा कि एयरपोर्ट इतो जमा ही नाल जाता जहाज है गुरुद्वारा साहब अंदर चले साना इन्नी तिखी धुप बाहर निकल दिया ना इधर भिजी पी बाहर निकल चलो जी पैर हो गए खराब। हाँ, मैं तेन आख्या सी ना कि बहुत ज्यादा हो जाने तो फिर एन का कदे ना करेगा नदीप नु लैन जान दिया ही उदों भी मीह सी जदों मैं हालांकि उत्थों लै के तुरिया उदों मीह सी फिर मीह च धुप च मीह पई गया ते हुण फिर एड्डी तेज कोई हिसाब नहीं। चलो बाबे दा नाल लैके चलदे आ। हाँ तो हम आप चलने पहला तो डिक्सी भी जाना, आप थोड़ी जी शॉपिंग करनी मतलब डिक्सी के लागे सी तो इतने नवदीप डिक्सी रोड से काम करती है डिक्सी रोड से गुरुद्वारा आप चले है ना डिक्सी आउटलेट तो उदो पहला अपना जो मेन जरूरी काम करना सो सा चक्कर पता की पाया ही यार हो सकता ही इतों पहले काफ़ी टाइम द इंडिया चले जाते सो जो मैं आया तो उदो नवदीप से स्टडी परमिट से स्टडी परमिट से रह गए तीन महीने जो मैं आया लैंड होया दो फिर इनकी स्टडी परमिट एक्सपायर तो मेरा वीजा एक्सपायर फिर इंदा अपलाई किया इंदा आया नाल मेरा अपलाई किया फिर मेरा आया तो फिर साढ़े उदो मतलब आनते थोड़ा काफ़ी तीन तीन चार चार महीने लग गए तो मतलब अपलाई अपलूई करद कुरद लटरम पटरम इवें पाद छे सत्त महीने साढ़े लंघ गए तो फिर उस बाद वीजे आए तो फिर अं सोचा कि हूँ चल सियाल नंघालिए हूँ इतने गर्मियाँ आ जाए इंडिया क्यों थोड़ी जी गर्मियाँ नंघा के फिर आवेंगे सो सा मेन सीन की पाया
ਤੇ ਇਹਨੇ ਆਦਾ ਵਰਕ ਪਰਮਿਟ ਅਪਲਾਈ ਕੀਤਾ ਸੀ ਮੈਂ ਐਕਸਟੈਂਸ਼ਨ ਪਾਉਣੀ ਸੀ ਇਹਦੇ ਪੇ ਸਟਾਫ ਵਗੈਰਾ ਸਾਰਾ ਕੁਝ ਲੱਗਣੀ ਮੈਂ ਆਪਣਾ ਏਜੰਟ ਤੋਂ ਕਰਵਾ ਲਿਆ ਏਜੰਟ ਲਾਇਰ ਹੋਰ ਕੀ ਕਹਾਂਗੇ ਉਹਨੂੰ ਇਮੀਗ੍ਰੇਸ਼ਨ ਕੀ ਹੁੰਦਾ ਉਹ ਕੁਝ ਵੀ ਕਹਿ ਲਓ ਸਮਝਦੇ ਆ ਤੁਸੀਂ ਸਿਆਣੇ ਆ ਮੇਰੇ ਨਾਲੋਂ ਤੇ ਉਹਦੇ ਤੋਂ ਕਰਵਾ ਲਿਆ ਚਲੋ ਜੀ ਕੀਤਾ ਕਰਾਇਆ ਸਾਡਾ ਵਰਕ ਪਰਮਿਟ ਆ ਗਿਆ ਸਭ ਕੁਝ ਹੋ ਗਿਆ ਫਿਰ ਵਾਰੀ ਹੁੰਦੀ ਆ ਸਟੈਂਪ ਦੀ ਪਾਸਪੋਰਟ ਤੇ ਸਟੈਂਪ ਲੱਗਦੀ ਆ ਜਿੰਦੇ ਤੋਂ ਬਿਨਾ ਆਪਾਂ ਕੈਨੇਡਾ ਤੋਂ ਜਾ ਸਕਦੇ ਆ ਹਾਂ ਨਹੀਂ ਆ ਸਕਦੇ ਆਪਾਂ ਨੂੰ ਸਟੈਂਪ ਜ਼ਰੂਰੀ ਹੁੰਦੀ ਆ ਬੇਸ਼ੱਕ ਮੇਰਾ ਵਰਕ ਪਰਮਿਟ ਸਾਰਾ ਸਭ ਕੁਝ ਘਰੇ ਆ ਮੇਰੇ ਕੋਲ ਸੀ ਬਟ ਗੱਲ ਕੀ ਆ ਆਪਾਂ ਵਾਪਸ ਨਹੀਂ ਸੀ ਆ ਸਕਦੇ ਕੈਨੇਡਾ ਹੁੰਦੇ ਥਰੂ ਤੇ ਫਿਰ ਅਸੀਂ ਉਹ ਪਾਉਣੀ ਸੀ ਉਹ ਪਾਤੀ ਜੀ ਮੇਰੀ ਪਾਈ ਪਹਿਲਾਂ ਤਾਂ ਮੇਰਾ ਏਜੰਟ ਹੀ ਪਤਾ ਨਹੀਂ ਢਿੱਲਾ ਕਹਿ ਸਕਦਾ ਮੈਨੂੰ ਕੀ ਕਹਿ ਸਕਦਾ ਮਾਫ਼ ਕਰੀਏ ਤੁਸੀਂ ਵੇਖਣਾ ਮੈਂ ਭਰਾ ਜੇ ਤੁਸੀਂ ਦੇਖਦੇ ਪਏ ਤਾਂ ਮਾਫ਼ ਕਰਿਓ ਸੋ ਆਉਂਦੀਆਂ ਮੈਨੀਆਂ ਮਿਹਤਾਂ ਕੱਢ ਕੱਢ ਕੇ ਪਹਿਲਾਂ ਤਾਂ ਮੈਂ ਆਪਦੀ ਪਾਸਪੋਰਟ ਦੀ ਰਿਕੁਐਸਟ ਪਵਾਈ ਆਉਂਦੇ ਤੋਂ ਕਿ ਭਾਈ ਪਾ ਦੇ ਅਸੀਂ ਇੰਡੀਆ ਆਉਣਾ ਜੀ ਤੂੰ ਰਿਕੁਐਸਟ ਪਾ ਦੇ ਕੀ ਕਰਨ ਡਿਆ ਅਸੀਂ ਇੰਡੀਆ ਆਉਣਾ ਤੇ 3-4 ਮਹੀਨੇ ਤਾਂ ਪਤੰਦਰ ਨੇ ਉਹਨੇ ਹੀ ਲਾ ਛੱਡੇ ਰਿਕੁਐਸਟ ਪਾਉਂਦੇ ਨੇ 3-4 ਮਹੀਨੇ ਇੱਕ ਮਿੰਟ ਮੇਰਾ ਧਿਆਨ ਥੋੜ੍ਹਾ ਇੱਧਰ ਹੋ ਗਿਆ ਡਰਾਈਵਿੰਗ ਨਾਲ 3-4 ਮਹੀਨੇ ਨਹੀਂ ਘੱਟੋ ਘੱਟ ਉਹਨੇ 2 ਮਹੀਨੇ ਪਾ ਛੱਡੇ ਇੱਦਾਂ 2 ਮਹੀਨੇ ਨਿਗਾਹਤੇ ਉਹਨੇ ਫਿਰ ਉਹਨੇ ਮੇਰੀ ਪਾਈ ਰਿਕੁਐਸਟ ਤੇ ਮੇਰੀ ਰਿਕੁਐਸਟ ਪਾਉਣ ਤੋਂ ਬਾਅਦ ਮੈਂ ਸੋਚਿਆ ਚੱਲ ਨਵਦੀਪ ਦੀ ਵੀ ਉਹਦੇ ਤੋਂ ਪਵਾ ਲੂੰਗਾ ਉਹ ਮੈਂ ਮੇਰੀ ਉਹਨੇ ਮਿੰਤਾਂ ਨਾ ਪਾਈ ਤੇਰੀ ਕਦੋਂ ਪਾਈ ਫਿਰ ਅਸੀਂ ਨਾ ਮੇਰੀ ਰਿਕੁਐਸਟ ਪਾਉਣ ਤੋਂ 5 ਦਿਨ ਬਾਅਦ ਮੈਂ ਨਵਦੀਪ ਦਾ ਸਾਰਾ ਕੁਝ ਕਰਕੇ ਮੈਂ ਖੋਦੀ ਰਿਕੁਐਸਟ ਪਾਤੀ ਇਹਦੀ ਰਿਕੁਐਸਟ ਪਾਉਣ ਤੋਂ ਬਾਅਦ ਇਹਦੀ ਪਾਸਪੋਰਟ ਰਿਕੁਐਸਟ ਆ ਗਈ ਪਾਸਪੋਰਟ ਰਿਕੁਐਸਟ ਤਾਂ ਆ ਗਈ ਪਾਸਪੋਰਟ ਵੀ ਭੇਜਤਾ ਪਾਸਪੋਰਟ ਸਟੈਂਪ ਹੋ ਕੇ ਵੀ ਆ ਗਿਆ ਮੇਰਾ ਅਜੇ ਪੈਂਡਿੰਗ ਚ ਕੋਈ ਰਿਜ਼ਲਟ ਨਹੀਂ ਕਹਿੰਦੇ ਰਿਜ਼ਲਟ ਦੀ ਵੇਟ ਕਰੋ ਫਿਰ ਕਿਤੇ ਕਿੰਨੇ ਟਾਈਮ ਬਾਅਦ ਨਾ ਮੇਰਾ ਤਾਂ ਆਈ ਥਿੰਕ ਕੋਈ 1.5 ਮਹੀਨਾ ਲੱਗ ਗਿਆ ਇਹਦਾ ਪ੍ਰੋਸੈਸ ਹਿਸਾਬ ਲਾਉਣ ਇਹਦੇ ਵਿੱਚ ਆਪਾਂ ਸਾਰਾ ਕੰਪਲੀਟ ਕਰਤਾ ਮੇਰੇ ਤੋਂ 5 ਦਿਨ ਬਾਅਦ ਰਿਕੁਐਸਟ ਪਾਈ ਸੀ ਇਹਦੀ ਮੈਂ ਆਪਦੇ ਹੱਥਾਂ ਨਾਲ ਤੇ ਇਹਦਾ ਪਾਸਪੋਰਟ ਸਟੈਂਪ ਹੋ ਕੇ ਵੀ ਆ ਗਿਆ ਮੇਰਾ ਕੱਖ ਲਾ ਪਤਾ ਕੁਛ ਹੈ ਹੀ ਨਹੀਂ ਤੇ ਮੈਂ ਉਹਨੂੰ ਮਹਾਂ ਮੈਂ ਤਾਂ ਸਭ ਕੁਛ ਮਹਾਂ ਡਨ ਆ ਮੇਰਾ ਸਾਡਾ ਇੰਡੀਆ ਜਾਣਾ ਵੀ ਜ਼ਰੂਰੀ ਕਰੀਏ ਕੁਛ ਤੇ ਹੁਣ ਤੈਨੂੰ ਰੱਬ ਲਾਉਣਾ ਮੇਰਾ ਆ ਗਿਆ ਰਿਜ਼ਲਟ ਮੈਂ ਖੁਸ਼ ਮੈਨੂੰ ਮੇਲ ਆਈ ਕਿ ਤੁਹਾਡਾ ਨਾ ਡਿਸੀਜ਼ਨ ਆ ਗਿਆ ਚੈੱਕ ਕਰ ਲਓ ਮਹਾਂ ਸ਼ੁਕਰ ਆ ਬਾਬਾ ਮੇਲ ਕੀਤੀ ਪਾਸਪੋਰਟ ਰਿਕੁਐਸਟ ਆ ਗਈ ਜਦੋਂ ਉਹਨੂੰ ਓਪਨ ਕੀਤਾ ਉਹਨਾਂ ਨੇ ਕੀ ਕੀਤਾ ਮੈਨੂੰ ਵਿਜ਼ਟਰ ਵੀਜ਼ਾ ਅਪਲਾਈ ਕਰਤਾ ਜਦੋਂ ਆਪਣਾ ਪਾਸਪੋਰਟ ਦੀ ਸਟੈਂਪ ਲਈ ਅਪਲਾਈ ਕਰਦੇ ਉਦੋਂ ਇੱਕ ਵਿਜ਼ਟਰ ਵੀਜ਼ਾ ਹੀ ਆਪਣੇ ਠੱਪਾ ਵਿਜ਼ਟਰ ਵੀਜ਼ੇ ਦਾ ਲੱਗ ਕੇ ਆਉਂਦਾ ਹੁੰਦਾ ਯਾਨੀ ਕਿ ਹੁਣ ਜਿਵੇਂ ਨਵਦੀਪ ਦਾ ਠੱਪਾ ਲਾ ਕੇ ਆਇਆ ਨਾ ਪਾਸਪੋਰਟ ਤੇ ਜਿੱਥੋਂ ਤੱਕ ਇਹਦਾ ਪਾਸਪੋਰਟ ਦੀ ਐਕਸਪਾਇਰੀ ਹੈ ਨਾ ਉੱਥੋਂ ਤੱਕ ਕੈਨੇਡਾ ਦਾ ਵੀਜ਼ਾ ਛਪ ਗਿਆ ਹੁੰਦੇ ਤੇ ਮਤਲਬ ਐਜ਼ ਏ ਵਿਜ਼ਟਰ ਕਦੀ ਵੀ ਉਹਨਾਂ ਨੇ ਵਿਜ਼ਿਟ ਕਰ ਸਕਦੀ ਹੈ ਕੈਨੇਡਾ ਦੇ ਵਿੱਚ ਤੇ ਆਈ ਥਿੰਕ ਇਹ ਸਿਸਟਮ ਹੁੰਦਾ ਹੈ ਜਿੰਨੇ ਚਿਰ ਤੱਕ ਕਹਿੰਦੇ ਪਾਸਪੋਰਟ ਦੀ ਐਕਸਪਾਇਰੀ ਹੈ ਤੇ ਮੈਨੂੰ ਉਹਨਾਂ ਨੇ ਵਿਜ਼ਟਰ ਵੀਜ਼ਾ ਹੀ ਦੇਤਾ ਮੈਂ ਡਰ ਗਿਆ ਮੈਂ ਕਿਹਾ ਹੁਣ ਇਦਾਂ ਨਾ ਹੋਵੇ ਕਿ ਉਹਨਾਂ ਨੇ ਮੇਰਾ ਵਰਕ ਪਰਮਿਟ ਕੈਨਸਲ ਕਰਕੇ ਮੈਨੂੰ ਵਿਜ਼ਟਰ ਵੀਜ਼ਾ ਦੇਤਾ ਕਿ ਪਤਾ ਨਹੀਂ ਉਹਨਾਂ ਨੇ ਇਹੋ ਜਿਹਾ ਕੀ ਸਿਸਟਮ ਕਰਤਾ ਕੀ ਨਹੀਂ ਕਰਤਾ ਮਹਾ ਮੈਂ ਹੁਣ ਉਹਨੂੰ ਫੇਰ ਮਹਾ ਭਰਾ ਕੀ ਕਰਤਾ ਜੀ ਉਹ ਕਵੇ ਮੇਰੀ ਗਲਤੀ ਨਹੀਂ ਮੈਂ ਹੀ ਉਹ ਪਤਾ ਕੀ ਕਵੇ ਗਲਤੀ ਤਾਂ ਹੈਪੀ ਹੋਈ ਆ ਜਾਂ ਤਾਂ ਆਈ ਆ ਮਤਲਬ ਕੀ ਕਹਿੰਦਾ ਜਾਂ ਤਾਂ ਉਹਨਾਂ ਤੋਂ ਹੋ ਗਈ ਆ ਤੇ ਜਾਂ ਮੇਰੇ ਤੋਂ ਹੋ ਗਈ ਆ ਤਾਂ ਵੀ ਮੈਂ ਗਾਲਾਂ ਜੀ ਕਰਦਾ ਕਹਿੰਦਾ ਵੀ ਉਹ ਤਾਂ ਪਤਾ ਹੀ ਆ ਜਾਂ ਤੁਹਾਡੇ ਤੋਂ ਹੀ ਆ ਜਾਂ ਉਹਨਾਂ ਤੋਂ ਹੀ ਆ ਤੁਸੀਂ ਹੱਲ ਕਰੀਏ ਫਿਰ ਉਹਨੇ ਮਤਲਬ ਚੱਲ ਬੰਦਾ ਵਧੀਆ ਗੁੱਡ ਆ ਬਹੁਤ ਵਧੀਆ ਹੈ ਕਿ ਇਹ ਨਹੀਂ ਹੁੰਦਾ ਕੋਈ ਕੰਮ ਮਾੜਾ ਜਾਂ ਕੁਛ ਵੀ ਬਹੁਤ ਵਧੀਆ ਤੇ ਆਪਾਂ ਨਾ ਕਰ ਕਰਾ ਕੇ ਉਹਨੇ ਮੇਲ ਮੂਲ ਪਾ ਕੇ ਉਹਨੇ ਮੇਰੀ ਪਾਸਪੋਰਟ ਰਿਕੁਐਸਟ ਪਾ ਦਿੱਤੀ ਦੁਬਾਰਾ ਸਭ ਕੁਛ ਕਰ ਕਰਾ ਕੇ ਮੇਰੀ 2 ਵਾਰੀ ਫੀਸ ਵੀ ਲੱਗੀ ਸਾਰਾ ਕੁਛ ਹੋਇਆ ਹੈ ਨਾ ਇੱਕ ਇਮੀਗ੍ਰੇਸ਼ਨ ਫੀਸ ਜਾਂਦੀ ਆ ਚਲ ਉਹਦਾ ਕੋਈ ਨਹੀਂ $100 ਜਾਂਦੀ ਮੈਨੂੰ ਇੱਦਾਂ ਹੀ ਕੰਮ ਹੋਵੇ ਤਫਾ ਹੋਵੇ ਫੀਸ ਫੂਸ ਤੇ ਫਿਰ ਫਾਈਨਲੀ 2 ਦਿਨ ਪਹਿਲਾਂ ਮੇਰੀ ਪਾਸਪੋਰਟ ਰਿਕੁਐਸਟ ਆ ਗਈ ਆ ਤੇ ਹੁਣ ਬਾਅਦ ਨਵਦੀਪ ਦਾ ਪਾਸਪੋਰਟ ਆਲਰੇਡੀ ਪ੍ਰਿੰਟ ਹੋ ਗਿਆ ਹੈ ਤੇ ਹੁਣ ਮੈਂ ਅੱਜ ਮੇਰਾ ਪਾਸਪੋਰਟ ਆਪਾਂ ਦੇ ਕੇ ਆਉਣਾ ਹੈ ਤੇ ਤੁਸੀਂ ਕਹਿ ਲਓ ਆਲਮੋਸਟ ਸਾਡੀਆਂ ਟਿਕਟਾਂ ਵੀ ਡਨ ਨੇ ਤੇ ਜਲਦੀ ਇੰਡੀਆ ਮਿਲਦੇ ਆ ਤੇ ਜਿਹੜੀਆਂ ਮੈਂ ਟਿਕਟਾਂ ਕਰਾਉਣੀਆਂ ਨੇ ਇੰਡੀਆ ਜਾਣ ਦੀਆਂ ਆਵਾਂਗੇ ਕੈਨੇਡਾ ਆਵਾਂਗੇ ਕੁਛ ਨਹੀਂ ਪਤਾ ਕਦੋਂ ਆਵਾਂਗੇ ਕਦੋਂ ਨਹੀਂ ਸੋ ਦੇਖਦੇ ਹਾਂ ਇੱਕ ਵਾਰੀ ਇੰਡੀਆ ਜਾਂਦੇ ਹਾਂ ਫਿਰ ਕਾਫੀ ਕੁਛ ਸਾਡਾ ਪਲਾਨ ਹੈ ਨਾ ਇੰਡੀਆ ਜਾ ਕੇ ਵੀ ਬਹੁਤ ਕੁਝ ਸੋਚਿਆ ਹੋਇਆ ਕਾਫੀ ਕੁਝ ਲਟਰਮ ਪਟਰਮ ਸੋ ਆਪਾਂ ਕਰਾਂਗੇ ਕੰਟੀਨਿਊ ਸੋ ਸਟੇ ਟਿਊਨ ਤੇ ਡੂ ਸਬਸਕ੍ਰਾਈਬ ਅਵਰ ਚੈਨਲ ਤੇ ਨਾ ਫੱਕੂ ਫੁੱਲਰ ਆ ਵੀ ਕਹਿੰਦਾ ਨਾ ਫੱਕੂ ਫੁੱਲਰ ਸੋ ਕੀਪ ਸਪੋਰਟਿੰਗ ਐਂਡ ਮੇਕ ਸ਼ੋਰ ਯੂ ਆਲ ਆਰ ਗਾਈਸ ਆਲਸੋ You also follow us on our Instagram account like Instagram, Snapchat, TikTok. I know very well TikTok not available in India, but if you are in Canada or any another country, so you can follow us on TikTok. Oh wow!
ਮਾਈਗ੍ਰੇਟੀ ਸੋ ਮੇਕ ਸ਼ੋਰ ਕੀਪਸ ਵਰਿੰਗ ਸੋ ਥੈਂਕ ਯੂ ਮਿਲਦੇ ਹਾਂ ਫੜ ਗਈ ਖਤਮ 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 ਤੇ ਹੁਣ ਆਪਾਂ ਮੈਂ ਨਾ ਪਹੁੰਚ ਗਿਆ ਸਟੈਪਲ ਸਿੱਤੇ ਆਪਾਂ ਪ੍ਰਿੰਟ ਕਢਾਉਣਾ ਹੈ ਉਹ ਕਢਵਾ ਲਈਏ ਫਿਰ ਮੈਂ ਪਾਸਪੋਰਟ ਦੇਣਾ ਮੈਂ ਤੇ ਫਿਰ ਗਾੜੀ ਗਾੜੀ ਇੱਥੇ ਹੀ ਕਾਫੀ ਲੰਮਾ ਬਣ ਗਿਆ ਛੱਡੋ ਬਸ ਕਰੋ ਬਾਏ ਲਓ ਜੀ ਆਪਾਂ ਆਏ ਸੀ ਹੁਣ ਸਟੈਪਲਸ ਸਟੈਪਲਸ ਦੇ ਵਿੱਚ ਆਪਾਂ ਪ੍ਰਿੰਟ ਕਢਾਉਣਾ ਪਹਿਲਾਂ ਜਿਹੜੀ ਮੇਰੀ ਇੱਕ ਪਾਸਪੋਰਟ ਰਿਕੁਐਸਟ ਨਹੀਂ ਆਪਾਂ ਲੈਟਰ ਆਇਆ ਹਨਾ ਉਹ ਹੈਂ ਪ੍ਰਿੰਟ ਕਢਾ ਦੇ ਬੜਵੰਤੇ ਮੈਂ ਫਾਰਸੀ ਬੋਲ ਕੇ ਨਹੀਂ ਭਾਈ ਮੈਂ ਫਿਰ ਤੂੰ ਦੇ ਇੱਧਰ ਤਾਂ ਫੜੀ ਕਿਉਂਕਿ ਤੂੰ ਤਾਂ ਕਹਣਾ ਹੁਣ ਆਪਾਂ ਇਹਨੂੰ ਸੈਂਡ ਕਰਤਾ ਤੇ ਆ ਗਿਆ ਹੁਣ ਆਪਾਂ ਨੂੰ ਕਹਿੰਦੇ ਕੋਲ ਨਿਕਲਿਆ ਨਿਕਲਿਆ ਕਰਮਾਂ ਵਾਲਿਆ ਯਾਰ ਇੰਡੀਆ ਦੇ ਵਿੱਚ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਤਾਂ ਨਜ਼ਾਰੇ ਹੈ ਨਾ ਜਾ ਕੇ ਸਿੱਧਾ ਆਰਡਰ ਦੇ ਦੇਣਾ ਪ੍ਰਿੰਟ ਕੱਢੀ ਵਾਲੇ ਸੋ ਇਹ ਵੀ ਇੱਕ ਜੋਬ ਓਪਰਚੁਨਿਟੀ ਬਣ ਸਕਦੀ ਆ ਕਾਫੀਆਂ ਵਾਸਤੇ ਇੱਦਾਂ ਤੇਲ ਮਤਲਬ ਗੈਸ ਸਟੇਸ਼ਨ 'ਤੇ ਹੋ ਗਿਆ ਸੋ ਹਰ ਇੱਕ ਥਾਂ 'ਤੇ ਪ੍ਰਿੰਟ ਹੀ ਦੇ ਭਰਾ ਦਿਓ ਮੈਨੂੰ ਚਲੋ ਠੀਕ ਆ ਓਕੇ ਆ ਯਾਰ ਰਸਤੇ ਅਸੀਂ ਜਿਹੜੇ ਰਸਤੇ 'ਤੇ ਉਹਨੂੰ ਆਊਟਲੈਟ ਵੱਲ ਨੂੰ ਜਾਣਾ ਸੀ ਅਤੇ ਉਸੇ ਰਸਤੇ 'ਚ ਸਾਡਾ ਸਟੈਪਲਸ ਆ ਗਿਆ ਅਤੇ ਹੁਣ ਮੈਂ ਦੇਖਣ ਉਸੇ ਰਸਤੇ ਦੇ ਵਿੱਚ ਹੀ ਆਪਾਂ ਕੈਨੇਡਾ ਪੋਸਟ ਜਿੱਥੇ ਹੁੰਦਾ ਆ ਕੀ ਨਾਮ ਲੈਂਦੇ ਆ ਸ਼ੋਪਰਸ ਦੇ ਵਿੱਚ ਕੈਨੇਡਾ ਪੋਸਟ ਵਾਲਿਆਂ ਦੇ ਹੁੰਦੇ ਆ ਨਾ ਸੋ ਉਹ ਰਸਤੇ ਦੇ ਵਿੱਚ ਉਹ ਆ ਗਿਆ ਚਲੋ ਭਾਈ ਚੱਲਦੇ ਹਾਂ ਅੱਗੇ ਮੈਨੂੰ ਨਾ ਮੇਰੀ ਬਿਨਾਂ ਗਲਤੀ ਤਰੀਕੇ ਨਾਲ ਹਾਰਨ ਮਾਰ ਗਿਆ ਅਤੇ ਮੇਰੇ ਦਿਲ 'ਚ ਕੁਛ ਕੁਛ ਹੋਣ ਡਿਆ ਕਿ ਮੈਂ ਉਹਨੂੰ ਕਿਉਂ ਨਹੀਂ ਮਾਰਿਆ ਦੇ ਉਹਨੂੰ ਉੱਥੋਂ ਆਪਣਾ ਸਿੱਧਾ ਰਸਤਾ ਸੀ ਕੋਈ ਸਟੋਪ ਸਾਈਨ ਨਹੀਂ ਸੀ ਕੋਈ ਕੁਛ ਨਹੀਂ ਸੀ ਸਗੋ ਕੀ ਕਹਿੰਦਾ ਸੀ ਮੇਰਾ ਦੇਖੋ ਖੂਨੋ ਖੂਨੀ ਹੋਇਆ ਪਿਆ ਦਿਖਾਇਓ ਅੱਧੇ ਦਿਖਾਈ ਮੈਂ ਦਿਖਦਾ ਨੀ ਪੰਗੇ ਲੈਣ ਨੂੰ ਕਿਹਨੇ ਕਿਹਾ ਸੀ ਇਹਨਾਂ ਨੇ ਆਪਾਂ ਨੂੰ ਦਿੱਤੇ ਦੋ ਗੱਤੇ ਦੇ ਇੱਕ ਆ ਉਹਨਾਂ ਕੋਲ ਜਾਊਗਾ ਵੱਡੇ ਵਾਲਾ ਅਤੇ ਉਹਨਾਂ ਕੋਲ ਜਾ ਕੇ ਅਤੇ ਫਿਰ ਉਹ ਛੋਟੇ ਵਾਲਾ ਆਪਾਂ ਨੂੰ ਵਾਪਸ ਆਪਣੇ ਘਰ ਭੇਜ ਦਿੰਦੇ ਆਪਣੇ ਨਵੇਂ ਫੋਨ ਡਾਕੂਮੈਂਟ ਜਿਹੜੀ ਪਾਸਪੋਰਟ ਰਿਕੁਐਸਟ ਆਈ ਹੁੰਦੀ ਆ ਅਤੇ ਆਪਣਾ ਇਹ ਡਾਕੂਮੈਂਟ ਜਿੰਦੇ 'ਚ ਆਪਣੀ ਪਾਸਪੋਰਟ ਰਿਕੁਐਸਟ ਆਈ ਹੁੰਦੀ ਆ ਨਾਲ ਆਪਣਾ ਪਾਸਪੋਰਟ ਦੋਨੋਂ ਚੀਜ਼ਾਂ ਦੇ ਵਿੱਚ ਪਾ ਕੇ ਅਤੇ ਨਾਲ ਆ ਵੀ ਇਨਵੋਲਵ ਵਿੱਚ ਪਾ ਕੇ ਆਪਾਂ ਉਹਨਾਂ ਨੂੰ ਸੈਂਡ ਕਰ ਦਿੰਦੇ ਹਾਂ ਇੱਥੇ ਤਾਂ ਭਲਾ ਆਪਾਂ ਉਹ ਨਹੀਂ ਕਰਾਉਣਾ ਹੈ ਮੇਰਾ ਪਾਸਪੋਰਟ ਭੇਜਣ ਨਹੀਂ ਹੈ ਧਰਮ ਨਾਲ ਕੁੜੀਆਂ ਨੂੰ ਇਹੋ ਜਿਹੀ ਥਾਂ 'ਤੇ ਨਾ ਕਿਤੇ ਲੈ ਆਉਣ ਬੰਦਾ ਵੀ ਕਿਤੇ ਇੰਨੇ ਪੈਸੇ ਅਸੀਂ ਮੁੰਡੇ ਆਪਦੇ 'ਤੇ ਲਾਉਣ ਲੱਗ ਜਾਈਏ ਨਾ ਬਾਬੇ ਧੰਨ ਧੰਨ ਹੋ ਜਾ ਸਾਡੇ ਕੱਪੜਿਆਂ ਕੁੱਪੜਿਆਂ ਫਾਈਨਲੀ ਇੱਕ ਚੀਜ਼ ਨੂੰ ਲੈ ਕੇ ਬਾਹਰ ਆ ਗਏ ਅਸੀਂ ਅਤੇ ਚਲੋ ਵੱਧਦੇ ਹਾਂ ਅਗਲੀ ਡੈਸਟੀਨੇਸ਼ਨ 'ਤੇ ਸੀਗੇ ਇਹਨਾਂ ਕੱਖ ਵੀ ਨਹੀਂ ਹੁੰਦਾ ਮਤਲਬ ਹੋਰ ਕਿਸੇ ਮੌਲ ਦੇ ਵਿੱਚ ਹੋਊਗਾ ਇਸ ਆਊਟਲੈਟ ਦੇ ਵਿੱਚ ਕੁਛ ਨਹੀਂ ਹੁੰਦਾ ਸਾਨੂੰ ਤਾਂ ਭੁੱਲ ਹੀ ਗਿਆ ਕਿ ਅਸੀਂ ਵਲੌਗ ਬਣਾਉਣ ਡੇ ਸੀ ਥੋੜ੍ਹੀ ਥੋੜ੍ਹੀ ਹੋਰ ਸ਼ੋਪਿੰਗ ਕਰ ਲਈ ਅਸੀਂ ਉਹਨੂੰ ਤਾਂ ਛੱਡਦੇ ਹਾਂ ਮੰਨਿਆ ਉਹ ਤੇਰਾ ਹੀ ਹੈ ਮੈਂ ਉੱਥੇ ਹੀ ਵੇਖਣ ਡਿਆ ਭਾਈ ਤਾਂ 6:30 ਤਾਂ ਵੀ ਤੇਰੇ ਪੂਰੇ ਨਹੀਂ ਆਉਣ ਨਵੂ ਨੇ ਪਸੰਦ ਕੀਤੇ ਆ ਮੈਂ ਪਸੰਦ ਕੀਤੇ ਤੁਹਾਨੂੰ ਸਾਈਡ ਬਾਈ ਸਾਈਡ ਵਿਖਾਊਂਗਾ ਦੋਨੋਂ ਸ਼ਾਬਾਸ਼ ਤੇ ਇਹਦੇ ਮੇਰੇ ਵਾਲੇ ਇੱਧਰ ਚੱਕੀ ਤਾਂ ਦੂਜੇ ਦਾ ਖਾਈ ਇਹ ਤੇਰੇ ਵਾਲੇ ਉਹ ਲੈ ਲਾ ਤੇਰੇ ਕਿਹੋ ਜਿਹੇ ਹੈਗੇ ਤੁਸੀਂ ਮੈਨੂੰ ਚੇਤਾ ਕਰ ਲਾ ਸੱਚਮੇ ਰੀਬੋਕ ਐਡੀਡਾਸ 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 ਦੀ ਲੋਅਰ ਪਾਇਆ ਤੂੰ ਐਡੀਡਾਸ ਦੇ ਬੂਟ ਹੋਗੇ ਆ ਰੰਗ ਬਰੰਗਾ ਜਿਹਾ ਵੇ ਲੈਣ ਲੱਗੀ ਕਹਿੰਦੀ ਚੱਲ ਛੱਡ ਵਾਲੀ ਗੱਲ ਆ ਇਹ ਨਹੀਂ ਦੱਸਣੀ ਲਾਲ ਚੰਗੇ ਕਹਿੰਦੇ ਨੇ ਐਡਾ ਲੰਮਾ ਬੇਲੀ ਦੇ ਵਿੱਚ ਫਿਰ ਮੇਰਾ ਕੁਛ ਨਹੀਂ ਹੈ ਤਿੰਨ ਚੀਜ਼ਾਂ ਨਾ ਤਿੰਨੇ ਤੇਰੀਆਂ ਵਾਲਾ ਤਿੰਨ ਕਿ ਦੋ ਵਨ ਟੂ ਥ੍ਰੀ ਨਹੀਂ ਨਹੀਂ ਇਹਦੇ 'ਚ ਵੀ ਤਿੰਨ ਚੀਜ਼ਾਂ ਤਿੰਨੇ ਤੇਰੀਆਂ ਹਾਏ ਰੱਬਾ ਚੱਲ ਕੋਈ ਨਹੀਂ ਤੂੰ ਵੀ ਕੀ ਯਾਦ ਰੱਖੇ ਕਿ ਅਮੀਰ ਜੱਟ ਨਾ ਪਾਲਾ ਪਿਆ ਤੈਨੂੰ ਕਹਿੰਦੇ ਨੇ ਇੰਨੀ ਸ਼ੋਪਿੰਗ ਕਰ ਲਈ ਇੰਨੀ ਸ਼ੋਪਿੰਗ ਕਰ ਲਈ ਕਿ ਵੇਖੋ ਕਿੱਥੇ ਬਹਿ ਗਿਆ ਨਵਦੀਪ ਦੀ ਵੀਡੀਓ ਐ ਨਵਦੀਪ ਦੀ ਵੀਡੀਓ ਬਣ ਲੱਗੀ ਹੁਣ ਕਹਿੰਦੇ ਨੇ ਗੱਡੀਆਂ ਆ ਗਈਆਂ ਜੀ ਉੱਧਰੋਂ ਅੱਕ ਤਾਂ ਮੁੜ ਗਈ ਜੀ
ਦੂਜਾ ਬਣ ਹਾਲ ਹੀ ਏਡੀ ਚੋਦੀ ਦੋਈ ਚ ਕੰਮ ਚੱਲੀ ਅਦਰੇ ਟੀਵੀ ਬਣਾਉਂਗਾ ਹਾਈ ਤਾਂ ਹਾਈ ਤਾਂ 7:00 ਵਜੇ ਆ ਹੁਣ ਕੁਝ ਖਾ ਲੈਨੇ ਫਿਰ ਅਬਰ ਰਾਤ ਨੂੰ ਕੁਝ ਖਾਣ ਨੂੰ ਨਾ ਲਾਗੇ 7:30 ਹੋਈ ਆ भुल गए टैची चवा देने बंदे दे किट वे किवें पाई हुण इहदा जवाब पता मैं की दवां मेन पता लग चिकर की भला जेडी भी कुड़ी मिलती कहती मैं बड़े क्यूट लगते लगी नहीं ग्रीन कलर देखी लाया चक्की चक्की चल आते बिठा दे ग्रीन उसे तो बड़ा ही कहर लगता ना दिखाई ਉਹਦੇ ਨਾਲ ਜ਼ਿਆਦਾ ਤਾਂ ਆਹ ਮੈਚ ਕਰਦਾ ਪਿਆ ਤੇਰੀ ਟੀ-ਸ਼ਰਟ ਨਾਲ ਡੰਗਰੇ ਜਿਹੜੇ ਨਹੀਂ ਬਚਣੀ ਮੈਨੂੰ ਪਤਾ ਤੈਨੂੰ ਭੱਜ ਜਾਣੀ ਸਾਡਾ ਆਰਡਰ ਸਾਡੇ ਸਾਹਮਣੇ ਬੈਠ ਤੇ ਸਾਨੂੰ ਇੰਨੀ ਭੁੱਖ ਲੱਗੀ ਹੈ ਆਵਾਜ਼ ਨਹੀਂ ਮਾਰਨ ਦੀ ਸਹੀ ਕਿਹਾ ਯਾਰ ਆਵਾਜ਼ ਨਹੀਂ ਮਾਰਦੇ ਮਾਰੇ ਹੱਥ ਚ ਹੋਇਆ ਹੁਣ ਹੁਣ ਕਦੋਂ ਚੱਲੀਆਂ ਹੱਥ उतरिया नहीं गड्डिया पिछे कोई नहीं आन डी खड़ी आ छेती उतर जा सच कहना हां देख ला हुण क्यों गड्डी चलाना नहीं जाते दफा हो हूं ठीक है फिर प्रोमिस करके लास्ट टाइम प्रोमिस कर इधर फिर चल कर फिर प्रॉमिस कर ला कि गां तो नहीं करता ओ की करी अन्ना नो ते ए जी अपना अज दा व्लॉग ते जो तानू सवेरे कहा स्टे ट्यून्ड काफी कुछ अगे आने वाला ते इदा ही व्लॉगां नाल बने रहो व्लॉगां नू प्यार करदे रहो ते सानू व्लॉगां नू शेयर करदे रहो ते सबसक्राइब भी करदे रहो ते चलो ठीक है मिलदे किसी होर व्लॉग दे विच तो सच नवदीपे का टैटू कि लगा तो लास्ट व्लॉग से सारा ने वेख्या कमेंट करके जरूर दस्यो तो मैं भी वधिया कीता ना अनमोल का ना रहा ही वह भी दिखा लिया सारा टब्बर मैं आपकी बांह ते लैके तुरया इतने अं दोवे तुरे हटते इतने मैं सारा टब्बर ली करता तो चलो ठीक है मिलते हैं किसी होर व्लॉग मेक श्योर सारे चैनल सबसक्राइब किया हो जाए नहीं किया करो बाय जी।